ਦਿੱਲੀ ਏ ਤੇਰਾ ਮੁਕਾਬਲਾ ਸਦਾ ਕੀਤਾ ਮਰਦ ਦਲੇਰਾਂ ਨੇ ਹੁਣ ਮੋਦੀ ਤੈਨੂੰ ਘੇਰ ਲਿਆ ਪੰਜਾਬ ਦੇ ਬੱਬਰ ਸ਼ੇਰਾਂ ਨੇ ਮੋਦੀ ਇੱਕ ਗੱਲ ਦੱਸਦੇ ਨੇ ਜੋ ਤੂੰ 1984 ਚ ਕੀਤਾ ਸੀ ਉਹਦੇ ਤੇਰੇ ਤੋਂ ਗਿਣ ਗਿਣ ਬਦਲੇ ਅਸੀਂ ਡਬਲ ਲਵਾਂਗੇ ਕਿਉਂਕਿ ਅਸੀਂ ਤਾਂ ਘਰੋਂ ਕਹਿ ਕੇ ਤੁਰ ਪਏ ਹਾਂ ਕਿ ਜੇ ਅਸੀਂ ਬਚ ਗਏ ਤਾਂ ਸਾਡੇ ਹਾਰ ਪਾ ਦਿਓ ਹੁੰਦਿਆਂ ਦੇ ਨਹੀਂ ਤਾਂ ਅਸੀਂ ਸਾਡੇ ਫੋਟੋਆਂ 'ਤੇ ਹਾਰ ਲਮਕਾ ਦਿਓ ਬੋਲੀਵੁੱਡ ਦੀ ਮਨੇਤਰੀ ਉਹਦਾ ਬਿਆਨ ਆਇਆ ਵੀ ਜਿਹੜੀਆਂ ਇਹ ਦਗਾਵਾਂ ਇਹ ਭੈਣਾਂ ਲਿਆਉਂਦੀਆਂ ਕਹਿੰਦੀ 100-100 ਰੁਪਏ 'ਤੇ ਆਈਆਂ ਇਹਦੇ ਬਾਰੇ ਕੀ ਕਮੈਂਟ ਤੂੰ ਆ ਕੇ ਬੈਠ ਉੱਥੇ ਤਵੀ 'ਤੇ ਰੋਟੀਆਂ ਲਾ ਅਤੇ ਧੁੱਪੇ ਬੈਠ ਤੈਨੂੰ ਫੇਰ ਦੱਸਾਂਗੇ ਅਸੀਂ ਤੈਨੂੰ ਇੱਕ ਦਿਨ ਦਾ 10 ਲੱਖ ਦੇਵਾਂਗੇ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਨਿਊਜ਼ ਪੰਜਾਬ ਦੀ ਮੈਂ ਤੁਹਾਡਾ ਦੋਸਤ ਕੀਤਾ ਬਾਰੇ ਵਾਲਾ ਜਿਵੇਂ ਕਿ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਬੰਦ ਦਾ ਐਲਾਨ ਕੀਤਾ ਗਿਆ 8 ਤਰੀਕ ਨੂੰ ਉਸ ਦੇ ਤਹਿਤ ਅਸੀਂ ਖੜ੍ਹੇ ਹਾਂ ਬਿਲਾਸਪੁਰ ਦੇ ਵਿੱਚ ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਪੂਰਨ ਤੌਰ 'ਤੇ ਬੰਦ ਕੀਤਾ ਜਾ ਚੁੱਕਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਕੱਠ ਦੀਆਂ ਤਸਵੀਰਾਂ ਦਿਖਾਈਆਂ ਜਾਣ ਬਹੁਤ ਜ਼ਿਆਦਾ ਇਕੱਠ ਹੈ ਸਾਡੀਆਂ ਬੀਬੀਆਂ ਭੈਣਾਂ ਬੱਚੇ ਬਜ਼ੁਰਗ ਵੱਧ ਚੜ ਕੇ ਪਹੁੰਚੇ ਅੱਜ ਬੰਦ ਨੂੰ ਪੂਰਨ ਸਮਰਥਨ ਮਿਲ ਰਿਹਾ ਸਾਡੇ ਨਾਲ ਨੇ ਗੁਰਚਰਨ ਸਿੰਘ ਜੀ ਜੋ ਕਿ ਐਕਸ ਸਰਪੰਚ ਰਾਮਾ ਦੇ ਸਰਪੰਚ ਨੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਅੱਜ 8 ਦਾ ਬੰਦ ਦਾ ਸੱਦਾ ਦਿੱਤਾ ਗਿਆ ਉਹ ਕਿਸ ਤਰ੍ਹਾਂ ਦੇਖ ਰਹੇ ਆ ਸਵਾਗਤ ਹੈ ਸਰ ਜੀ ਨਿਊਜ਼ ਪੰਜਾਬ ਦੇ ਚੈਨਲ 'ਤੇ ਹਾਂਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੈਂ ਇੱਕ ਅੱਜ ਦੇ ਇਸ ਬੰਦ ਦੇ ਸੱਦੇ 'ਤੇ ਮੈਂ ਮੋਦੀ ਨੂੰ ਇੱਕ ਉਹਨਾਂ ਨੂੰ ਸਮਰਪਿਤ ਮੈਂ ਗੱਲ ਕਹਿਣੀ ਚਾਹੁੰਦਾ ਦਿੱਲੀ ਏ ਤੇਰਾ ਮੁਕਾਬਲਾ ਸਦਾ ਕੀਤਾ ਮਰਦ ਦਲੇਰਾਂ ਨੇ ਹੁਣ ਮੋਦੀ ਤੈਨੂੰ ਘੇਰ ਲਿਆ ਪੰਜਾਬ ਦੇ ਬੱਬਰ ਸ਼ੇਰਾਂ ਨੇ ਐ ਮੋਦੀ ਤੈਨੂੰ ਸਾਡਾ ਇਕੱਠ ਅੱਜ ਦਾ ਬੰਦ ਤੈਨੂੰ ਦੱਸ ਦੇਵੇਗਾ ਕਿ ਸਾਡੇ ਉਸ ਰਹਿਬਰ ਸਾਡੇ ਦਸਵੇਂ ਪਾਤਸ਼ਾਹ ਦੇ ਗੁਰਸਿੱਖ ਜਿਹੜੇ ਕਿਸ ਤਰ੍ਹਾਂ ਉਹ ਇਹ ਮੋਦੀ ਜਿਸ ਤਰ੍ਹਾਂ ਔਰੰਗਜ਼ੇਬ ਔਰੰਗੇ ਨੇ ਆਪਣੀਆਂ ਮਨਮਾਨੀਆਂ ਕੀਤੀਆਂ ਸਾਡੇ ਨਾਲ ਧੱਕੇ ਕੀਤੇ ਉਹ ਸਦਾ ਉਹਨਾਂ ਨੇ ਧੱਕਾ ਕੀਤਾ ਉਹ ਧੱਕੇ ਦਾ ਮੁਕਾਬਲਾ ਕੀਤਾ ਇਸੇ ਤਰ੍ਹਾਂ ਅੱਜ ਦਾ ਮਨ ਤੈਨੂੰ ਦੱਸ ਦੇਵੇਗਾ ਮੋਦੀ ਸਾਹਿਬ ਕਿ ਤੂੰ ਕੀ ਹੈ ਅਤੇ ਉਹ ਸਾਡੇ ਮਰਜੀਵੜਿਆਂ ਦੀ ਕੌਮ ਕੀ ਹੈ ਅੱਜ ਅਸੀਂ ਇਹ ਜਿਹੜਾ ਧਰਨਾ ਅੱਜ ਬੰਦ ਦਾ ਸੱਦਾ ਦਿੱਤਾ ਪੂਰਨ ਸਹਿਯੋਗ ਸਾਡਾ ਇਸ ਬੰਦ ਨੂੰ ਹੈ ਸਾਡੇ ਆਸੇ ਪਾਸੇ ਦੇ ਪਿੰਡ ਭਾਗੀਗੇ ਪਿੰਡ ਔਰ ਰਾਮਾ ਪਿੰਡ ਔਰ ਬਿਲਾਸਪੁਰ ਪਿੰਡ ਸਾਰਿਆਂ ਦੇ ਇਕੱਠੇ ਹੋ ਕੇ ਮਜ਼ਦੂਰ ਕਿਸਾਨ ਸਾਰਿਆਂ ਦਾ ਰਲਮਾ ਜਿਹੜਾ ਬੰਦ ਅੱਜ ਉਹਨਾਂ ਨੂੰ ਪੂਰਨ ਸਹਿਯੋਗ ਹੈ ਅਤੇ ਇਹ ਮੋਦੀ ਤੈਨੂੰ ਇਸ ਗੱਲ ਦਾ ਪਤਾ ਲੱਗ ਜੂਗਾ ਕਿ ਅੱਜ ਦਾ ਜਿਹੜਾ ਬੰਦ ਹੈ ਇਹ ਤੇਰੀਆਂ ਸਾਹ ਬੰਦ ਕਰ ਦੂਗਾ ਤੇਰੇ ਹਲਕ 'ਚ ਫਾਨਾ ਦੇਊਗਾ ਤੈਨੂੰ ਇਹ ਜਿਹੜੇ ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ ਤੈਨੂੰ ਮਜਬੂਰ ਕਰ ਦੇਣਾ ਸਾਡੇ ਸਮਾਜ ਨੇ ਸਾਡਾ ਉਹ ਕਿਰਤੀ ਸਮਾਜ ਕਿਸਾਨਾਂ ਦਾ ਸਮਾਜ ਜਿਹੜਾ ਸਾਡੇ ਭੁੱਖੇ ਹਿੰਦੁਸਤਾਨ ਦਾ ਸਾਡੀ ਇਸ ਦੁਨੀਆ ਦਾ ਢਿੱਡ ਭਰਨ ਵਾਲਾ ਤੂੰ ਉਸਦੇ ਢਿੱਡ 'ਤੇ ਲੱਤ ਮਾਰੀ ਹੈ ਇਹ ਮੋਦੀਆਂ ਤੈਨੂੰ ਲਾਹਣਤਾਂ ਤੈਨੂੰ ਸਦਾ ਹੀ ਲਾਹਣਤਾਂ ਪੈਣਗੀਆਂ ਜਿਸ ਤਰ੍ਹਾਂ ਅੱਜ ਅਸੀਂ ਸਾਡੇ ਮਾਣ ਮੱਤੇ ਇਤਿਹਾਸ ਨੂੰ ਯਾਦ ਕਰਦੇ ਹਾਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸੇ ਤਰ੍ਹਾਂ ਤੈਨੂੰ ਵੀ ਹਮੇਸ਼ਾ ਵਾਸਤੇ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਜਾਊਗਾ ਔਰ ਤੇਰੇ ਕਿਨਾਰੇ ਕਾਲੇ ਕਾਨੂੰਨ ਇਤਿਹਾਸ ਦੇ ਵਿੱਚ ਹਮੇਸ਼ਾ ਵਾਸਤੇ ਯਾਦ ਰੱਖੇ ਜਾਣਗੇ ਕਿ ਇੱਕ ਵਾਰੀ ਉਹ ਔਰੰਗਾ ਆਇਆ ਸੀ ਜਿਹਨੇ ਸਾਡੇ ਛੋਟੇ ਛੋਟੇ ਬੱਚਿਆਂ ਦੇ ਜਿਹੜੇ ਸੀ ਉਹਨਾਂ ਨੂੰ ਨੇਜਿਆਂ ਦੇ ਚੱਕ ਕੇ ਬੋਚਿਆ ਸੀ ਅਤੇ ਉਸੇ ਤਰ੍ਹਾਂ ਤੋਂ ਅੱਜ ਸਾਡੇ ਉਹਨਾਂ ਦੇ ਸਾਡੇ ਬੱਚਿਆਂ ਨੂੰ ਨੇਜਿਆਂ ਦੇ ਕਰਕੇ ਬੋਚਣ ਵਾਲੀ ਕਾਰਵਾਈ ਕੀਤੀ ਹੈ ਇਹ ਮੋਦੀ ਤੇਰੇ ਹਲਕ 'ਚ ਫਾਨਾ ਦੇ ਕੇ ਅੱਜ ਸਾਡਾ ਸਮਾਜ ਦੱਸ ਦੂਗਾ ਕਿ ਉਹ ਸ਼ਕਤੀ ਕੀ ਹੈ ਲੋਕ ਸ਼ਕਤੀ ਕੀ ਹੈ ਮਜ਼ਦੂਰ ਕਿਸਾਨ ਦੀ ਸ਼ਕਤੀ ਕੀ ਹੈ ਤੈਨੂੰ ਇਹ ਕਾਨੂੰਨ ਕਾਲੇ ਕਾਨੂੰਨ ਵਾਪਸ ਲੈਣੇ ਪੈਣਗੇ ਮੋਦੀਆ ਜਾਂ ਵਾਪਸ ਲੈ ਲਾ ਚੰਗਾ ਰਹੇਗਾ ਅਤੇ ਜੇ ਤੂੰ ਇਸ ਸਮਾਜ ਤੋਂ ਬਚਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਧੰਨਵਾਦੀ ਹਾਂ ਸਾਡੇ ਪੱਤਰਕਾਰ ਵੀਰਾਂ ਦਾ ਜਿਨ੍ਹਾਂ ਨੇ ਸਾਡੀ ਆਵਾਜ਼ ਉਹ ਮੋਦੀ ਦੇ ਕੰਨਾਂ ਤੱਕ ਪਹੁੰਚਾਉਣੀ ਹੈ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਚੈਨਲ 'ਤੇ ਦੇਖ ਰਹੇ ਹਾਂ ਸਵਾਗਤ ਹੈ ਨਿਊਜ਼ ਪੰਜਾਬ ਦੇ ਚੈਨਲ 'ਤੇ ਮੈਂ ਭਰਪੂਰ ਸਿੰਘ ਜ਼ਿਲ੍ਹਾ ਪ੍ਰਧਾਨ ਮੋਗਾ ਪਿੰਡੂ ਮਜ਼ਦੂਰ ਯੂਨੀਅਨ ਅੱਜ ਦਾ ਜੋ ਬੰਦ ਦਾ ਸੱਦਾ ਹਿੰਦੁਸਤਾਨ ਪੱਧਰ 'ਤੇ 31 ਕਿਸਾਨ ਜਥੇਬੰਦੀਆਂ ਵੱਲੋਂ ਮਜ਼ਦੂਰਾਂ ਵੱਲੋਂ ਦਿੱਤਾ ਗਿਆ ਉਹਦੇ ਸਮਰਥਨ ਦੇ ਵਿੱਚ ਥਾਂ ਥਾਂ ਦੇ ਵਿੱਚ ਮਜ਼ਦੂਰਾਂ ਕਿਸਾਨਾਂ ਵੱਲੋਂ ਸੜਕਾਂ ਜਾਮ ਕੀਤੀਆਂ ਗਈਆਂ ਚੱਕਾ ਜਾਮ ਕੀਤਾ ਗਿਆ ਬੰਦ ਦਾ ਕਿਉਂਕਿ ਅਸੀਂ ਬੈਠੇ ਸੜਕ 'ਤੇ ਕੋਈ ਵੀ ਗੱਡੀ ਟਰੱਕ ਟਰੈਕਟਰ ਕੋਈ ਨਹੀਂ ਜਾਂਦਾ ਕਿਉਂਕਿ ਸਾਰੇ ਹਿੰਦੁਸਤਾਨ ਦੇ ਲੋਕ ਸਾਡੇ ਨਾਲ ਸਹਿਮਤ ਹਨ ਚਾਹੇ ਉਹ ਘਰੇ ਬੈਠੇ ਆ ਅਤੇ ਚਾਹੇ ਉਹ ਧਰਨਿਆਂ ਦੇ ਵਿੱਚ ਸ਼ਾਮਿਲ ਆ ਉਹ ਅੰਦਰੋਂ ਉਹਨਾਂ ਦੇ ਸਾਰਿਆਂ ਦੀ ਆਵਾਜ਼ ਇੱਕੋ ਹੀ ਹੈ ਕਿ ਜਿਹੜੇ ਇਹ ਕਾਨੂੰਨ ਹੈ
ਮੋਦੀ ਸਰਕਾਰ ਨੇ ਪਾਸ ਕੀਤੇ ਆ ਇਹ ਵਾਪਸ ਕਰਾਉਣੇ ਆ ਸਾਡੀ ਸ਼ਰਤ ਹੁਣ ਇੱਕੋ ਹੀ ਆ ਪਹਿਲਾਂ ਤਾਂ ਸਾਡਾ ਸੀਗਾ ਵੀ ਕੋਈ ਸਰਕਾਰ ਸਾਡੇ ਨਾਲ ਗੱਲਬਾਤ ਕਰੇ ਅਤੇ ਹੁਣ ਜਿਹੜਾ ਸਾਡਾ ਹੈਗਾ 31 ਕਿਸਾਨ ਜਥੇਬੰਦੀਆਂ ਦਾ ਫੈਸਲਾ ਮਜ਼ਦੂਰਾਂ ਦਾ ਫੈਸਲਾ ਇਹ ਆ ਕਿ ਅਸੀਂ ਹੁਣ ਕੋਈ ਗੱਲਬਾਤ ਨਹੀਂ ਕਰਨੀ ਅਸੀਂ ਜਿਹੜੇ ਕਾਨੂੰਨ ਆ ਇਹ ਕਾਲੇ ਕਾਨੂੰਨ ਜਿਹੜੇ ਸਾਡੇ ਜ਼ਮੀਨ ਖੋਣ ਤੱਕ ਹੋਏ ਵੇ ਆ ਵੀ ਸਾਡੇ ਬਰੰਟ ਹੈ ਉਹ ਅਸੀਂ ਵਾਪਸ ਕਰਾ ਕੇ ਹੀ ਦਮ ਲੈਣਾ ਹੁਣ ਸਾਡੇ ਨਾਲ ਨੇ ਗੁਰਦੀਪ ਸਿੰਘ ਜੀ ਉਹ ਆਪਣੇ ਵਿਚਾਰ ਪੇਸ਼ ਕਰਨਗੇ ਜੋ ਅੱਜ 8 ਤਰੀਕ ਦਾ ਬੰਦ ਹੈ ਉਹ ਕਿਸ ਤਰ੍ਹਾਂ ਲੈ ਰਹੇ ਨੇ ਸਵਾਗਤ ਹੈ ਨਿਊਜ਼ ਪੰਜਾਬ ਦੀ ਚੈਨਲ 'ਤੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਹਾਡਾ ਮੀਡੀਆ ਦਾ ਜੋ ਸਾਡੇ ਕੋਲ ਪਹੁੰਚੇ ਆ ਅਸੀਂ ਉਹ ਅੱਜ 30 ਤਰੀਕ ਆਪਣਾ 30 ਜਥੇਬੰਦੀਆਂ ਵੱਲੋਂ 8 ਤਰੀਕ ਦਾ ਚੱਕਾ ਜਾਂਦਾ ਸੀਗਾ ਸੱਦਾ ਸੀਗਾ ਉਹ ਸਾਡਾ ਪੂਰਾ ਸਫਲ ਹੋਇਆਗਾ ਅਸੀਂ ਜਿਵੇਂ ਬਿਲਾਸਪੁਰ ਦੇ ਵਿੱਚ ਚੱਕਾ ਜਾਮ ਕੀਤਾ ਇਹ 3 ਪਿੰਡ ਰਾਮਾ ਭਾਗੀ ਕੇ ਬਿਲਾਸਪੁਰ ਸਾਡੀਆਂ ਮਾਵਾਂ ਭੈਣਾਂ ਪਹੁੰਚੀਆਂ ਸਾਡੇ ਕਿਸਾਨ ਵੀਰ ਪਹੁੰਚੇ ਹੈਗੇ ਅਸੀਂ ਆਪਣਾ ਜ਼ਿਲ੍ਹਾ ਪ੍ਰਧਾਨ ਸੁਖਚੈਨ ਸਿੰਘ ਰਾਮਾ ਜੋ ਅੱਜ ਦਿੱਲੀ ਆ ਤਕਰੀਬਨ ਕਾਫੀ ਦਿਨ ਗਏ ਹੋ ਗਏ ਉਹਨੇ ਪ੍ਰੇਰਨਾ ਸਦਕਾ ਅਸੀਂ ਅੱਜ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਲੈ ਕੇ ਆਏ ਹਾਂ ਮੇਰੇ ਮਾਵਾਂ ਭੈਣਾਂ ਦੀ ਕਾਫੀ ਵੱਡੀ ਗਿਣਤੀ ਆ ਸਾਡੇ ਕਿਸਾਨ ਵੀਰ ਆਏ ਆ ਅਸੀਂ ਆਪਣਾ ਭਾਰਤੀ ਜਨਤਾ ਪਾਰਟੀ ਡਕੌਂਦਾ ਵੱਲੋਂ ਜਿੰਨੇ ਵੀ ਇੱਥੇ ਸੰਗਤ ਪਹੁੰਚੀ ਹੈਗੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਕ ਮੈਂ ਨਾਰਾ ਲਾਉਣਾ ਚਾਹੂੰਗਾ ਅਬਾਨੀਆਂ ਅਡਾਨੀਆਂ ਸ੍ਰੀ ਮੋਦੀ ਮੁਰਦਾਬਾਦ ਅਬਾਨੀਆਂ ਅਡਾਨੀਆਂ ਸ੍ਰੀ ਮੋਦੀ ਮੁਰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਧੰਨਵਾਦ